अस्सलाम वालेकुम जी, नवे ब्लॉग च तुहाडा वेलकम करने आ। ते होर सुनाओ, सब ठीक ठाक है? राजी बदे तुसी सोचदे हो अज यार शहरी भाई अपना टाइम नाल किवें आ गया? अज जिहड़ा ना मैं टाइम नाल आ गया ते भाई इत्थे गोलगप्पे वाला आवाज दे रहा इत्थे। इहदे कोल यार आलू छोले जे खांदे आ ते इहदा प्रोटोकॉल करदे आ। भाई सुनाओ, ठीक ठाक हो? ए जी केड़ केड़ शैल आई बदे हो? आलू चने गोलगप्पे ते कोई दां दा आलू छोले दी एक कोली बना यार। ऐ जी तुहानू खाने मसाला शिसाला है, खट्टा है, जिवें कि तुसी वेख सकदे पूरा प्रोटोकॉल है। इत्थे भाई हुरां अपनी गड्डी बनाई हुई है, बड़ा हिसाब किताब सोहना है। आए हाय हाय क्या बात है, ऐ वेखो ना ऐ तुहाडे सामने ऐ तैयार हो के आ गए। ओए होए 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 क्या बात है, आ जाओ मुड़ खाने ते टेस्ट करने हैं की हो जाए ते मुड़ मैं तुहानू दसदा। जिवें कि तुसी वेख सकते हो गोल गप्पे छप्पे मैं खा लिया। आज हुण चलिए, आज असी एक बड़े ही सीक्रेट मिशन ते जा रहे हैं, एडवेंचर ते। अली स्कूटर कर लिया, अली स्टार्ट हो गया ना? हां भाई, और गाइस की हाल है? बिल्कुल ठीक है। चलो ते यार आज असी एक बहुत सीक्रेट मिशन ते जा रहे हैं, ये तुसी शुरू तो लैक साडे नाल एंड ते रहना है। आज बड़ा मजेदार व्लॉग होने वाला है, बड़ी चाह सी। आ जाओ यार स्कूटर चल भाई चला यार, की करदा पिया गाइज? हूँ बारिश आई है ना कुछ दिन पहले, तो यार साढ़े पिंडू तो चिक्कड़ ही नहीं जाता यार, की रोल है यार। ए आप जो है ना यह हिसाब किताब सीधा कराना सारा, ये जो है ना वोट लैके लग जाते अग पिछे साडा पता ही गता ही नहीं करते। लो आ वेख सकते जिमें पूरे पूरा प्रोटोकॉल हर पास। आ वेखो ना, ए वेखो साडा इतने पूरा माहौल है, फनूर फिरते वे दिन। ए वेखो यार टक्का कि खूबसूरत है, मझा गाइया वगैरह सारा कुछ, सारे हिसाब किताब बड़ा प्रोटोकॉल सरकारी स्कूल है। हालात वेखो, हाँ वेखो, हाँ वेखो बच्चे आ रहे, बच्चे जा रहे। इस टाइम हम अस पिंड तो बाहर निकल चुके हैं, जिम्मे वेख सकते हो रक्षा स्टैंड है। वेखो माशाल्लाह कड़क केड़ी प्यारी प्यारी हुई हुई है, ऐ वेख सकते हो किड्डा प्यारा माहौल है यार, क्या खूबसूरत व्यू। जिवें कि तुसी सारा हिसाब किताब वेख सकते हो, कोठियां छोटियां, ऐ वेखो हर बलां, मतलब पूरा प्रोटोकॉल है। ऐ वेखो ना, ऐ वेखो किड्डा प्यारा पुत्ता यार, ऐ बड़े अंग्रेजी ऐ डारी है साडे पिंड दी एक बंदे दी। ऐ वेखो ना ओ छलियां, ओ जिवें कि तुसी वेख सकते हो बोरियां च पाईयां होईयां, ऐ सारा हिसाब किताब है। ऐ वेखो बच्चे डगे है, ओ वेखो सरसों लगी हुई है, सारा हिसाब किताब, सोलर छोलर, मतलब बड़ा डिजिटल पिंड है साडा, बहुत प्रोटोकॉल, बड़ा हिसाब किताब, मतलब एंड ही है यार। अल्लाह जी कसम मैं तो अपना पिंड बड़ा पसंद है, बहुत हिसाब किताब चलता है। ते ऐ वेखो यार साडे पिंड दी सड़क दा हालात कोई नहीं यार, पता नहीं की पिंड बड़ा चंगा। चलो वैसे पिंड बड़ा चंगा है, पर साडे पिंड दी सड़क दा कोई हालात नहीं। ते इस टाइम असीं जा रहे हैं भाई छोई जवान, ते एक मतलब नवी जात जा रहे हैं, कह रहे कि पिछली जात जा रहे हैं, ये तो एक बार पहले छोई जाए नहीं, ऐसी असीं होर जगह जा रहे हैं तो उसे छोई भी चंगी फर्की है। ते वैसे इजाजत देते कि नहीं, जे ज़्यादा दे दी तो मुड़ तो साड़ी पहुँच है, जो होर साडा हिसाब किताब पहुँच नहीं। पिछली बार छोई जाइए इतने इतने वेखो ना कुत्ते फिरते वे वेखो, गिद्दड़ ही बड़े आए हो साढ़े पिंड। वेखो मतलब ये कुत्ते होंगे ना इन्होंने पता लग जाता गिद्दड़ वगैरह का, हर चीज का पता लग जाता। चल अली आ यार छेती घर, वेखो ना यार क्या वो ना मैं पजा ना। ऐ वेखो यार क्या माहौल है यार, गुजरात ही कसम दा मैं तो बहुत खूबसूरत लगता है यार। ऐ साढ़े पिंड का जोड़ा है ना दरबार है इतने, क्या बात है यार, क्या माहौल है दरबार का यार, डेरा पूरा बनाया है, मैं हिसाब किताब किया है, टूबल वगैरह भी लगे हुए यार, बड़ा मतलब एंड माहौल है। वेखो ना एंड तो शुरू तो लैके आया, वो एंड तो कणक ही कणक बीजी हुई ने, कणक कणक गड्ढी हुई ने, सारा बड़ा हिसाब किताब, बड़ा प्रोटोकॉल, मैं तो बड़ा खूबसूरत लगता अपना पे। ऐ वेखो ना केड़ा प्यारा सरसों का माहौल है, ऐ वेखो ना हवा आई है, तो ऐ जड़ा है ना डेग डूब गई है, पर नवी नवी गई है। ऐ यार केड़ा यार मतलब इंज खूबसूरत है यार, हर चीज़ मतलब जेड़ा जमीन दे विच तू जमीन चंगी है ना, तू जेड़ी शै भी गढ़ सो ना वो तो रिस्पोंस लाजमी दे। चलो आज यार ऐ इतने अली इतने जाना ही। ऐ वेखो ना हूँ असं पूरे डरावने इलाके दे विच आ गए हैं, इतने मतलब चोरियां छोरियां भी होंगे, तुम दुआ करना कि मेला कोई वादा घाटा हो गया ना, तो जरा जिम्मेदार है भाई।
गाइस ਅਸੀਂ ਇੱਥੇ ਲੱਗ ਰਹੇ ਆ ਤੇ ਮੈਂ ਅਲੀ ਨਾਲ ਕਿਹਾ ਯਾਰ ਸਕੂਟਰ ਰੋਕ ਆਪਾਂ ਇੱਥੇ ਕੰਮ ਕਰਨਾ ਵੈਸੇ ਅਸੀਂ ਨਿਕਲੇ ਤਾਂ ਮਿਸ਼ਨ ਤੇ ਹੋਇਆ ਇੱਕ ਹੋਰ ਘਰ ਵਾਲਾ ਵੀ ਕੰਮ ਆ ਕਈ ਤਾਂ ਉਹ ਸਾਡਾ ਮਤਲਬ ਮਿਸ਼ਨ ਆਈ ਤੇ ਪਰ ਮੈਂ ਤੁਹਾਨੂੰ ਵਿਖਾਣਾ ਮੁਨਾਸਿਬ ਸਮਝਿਆ ਕਦੀ ਕਿਸੇ ਨਾ ਸੱਪ ਤੇ ਸੇਹ ਦਾ ਬਿੱਲ ਵੇਖਿਆ ਇਹ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਇਹਨਾਂ ਕਿਆ ਸਾ ਲੁਕਵਾਂ ਜਿਹਾ ਕਰਕ ਬਣਾਇਆ ਹੈ ਇੱਕ ਇੱਥੇ ਇੱਕ ਉਹ ਵਿਕਸੋ ਉਹ ਕੋਡੇ ਇੱਕ ਉਹ ਐਵੇ ਪੂਰਾ ਪ੍ਰੋਗਰਾਮ ਤੁਸੀਂ ਵੇਖ ਸਕਦੇ ਹੋ ਇਹਨਾਂ ਦਾ ਹੈ ਇਹ ਵੇਖੋ ਨਾ ਐਸੇ ਐਡ ਤੇ ਕਰਕੇ ਇਸ ਬਣਾਈ ਹੋਈ ਅਲੀ ਆ ਵੇਖੋ ਕਿੱਡਾ ਖਤਰਨਾਕ ਉਹ ਵੇਖ ਕਿਹੜੀ ਉਹ ਵੱਡੀ ਆ ਇਹਦੇ ਵਿੱਚ ਕੈਮਰਾ ਹੱਥ ਪਾ ਕੇ ਵੇਖੀਏ ਮਾ ਸੈਟਲਮੈਂਟ ਸੈਟਲਮੈਂਟ ਚੱਲ ਆ ਚਲੀਏ ਮੈਂ ਸਕੂਟਰ ਸਟਾਰਟ ਕਰ ਲਵੇ ਤੇ ਮੁੜ ਆ ਜਾ ਚਲੀ ਯਾਰ ਅੱਜ ਅਸੀਂ ਇੱਕ ਇੰਪੋਰਟੈਂਟ ਕੰਮ ਕਰਨ ਜਾ ਰਹੇ ਹਾਂ ਤੁਸੀਂ ਦੱਸੋ ਭਲਾ ਕਿਹੜਾ ਕੰਮ ਕਰਨ ਜਾ ਰਹੇ ਜਿਹਨੂੰ ਪਤਾ ਲੱਗ ਗਿਆ ਕਮੈਂਟ 'ਚ ਦੱਸਦੇ ਪਏ ਜੇ ਕਿ ਅਸੀਂ ਕਿਹੜਾ ਕੰਮ ਕਰਨ ਜਾ ਰਹੇ ਇਹ ਮਤਲਬ ਸਾਡੇ ਪਿੰਡ ਦੀ ਮਤਲਬ ਤਲਾਂ ਵਾਲੀ ਇਹ ਮਤਲਬ ਵੇਸਟ ਵਾਲੀ ਸਾਈਡ ਇੱਥੇ ਮਤਲਬ ਜਿਹੜਾ ਸਾਡੇ ਪਿੰਡ ਦਾ ਜਿਵੇਂ ਕਿ ਉਹ ਤੁਸੀਂ ਵੇਖ ਸਕਦੇ ਹੋ ਫਾਰਮ ਹੈ ਮੱਛਲੀਆਂ ਦਾ ਉਹ ਸਾਰਾ ਵੇਸਟ ਇਹਦੇ ਵਿੱਚ ਸੱਟਦਾ ਅਤੇ ਇਹ ਸਾਰਾ ਕੁਝ ਇਹ ਮਤਲਬ ਚੱਬਲ ਹੈ ਸਾਡੇ ਪਿੰਡ ਇਹ ਵੇਖ ਸਕਦੇ ਹੋ ਯਾਰ ਬੜਾ ਮਤਲਬ ਖਤਰਨਾਕ ਰੋਡ ਜਾਮ ਵੀ ਜਾਮ ਲੱਗ ਰਿਹਾ ਇਹ ਵੇਖੋ ਯਾਰ ਕਿਤਨੇ ਜਾਮ ਲੱਗ ਰਹੇ ਇਹ ਵੇਖੋ ਗੱਟਾ ਬਹੁਤ ਯਾਰ ਸਕੂਟਰ ਪਤਾ ਨਹੀਂ ਬਹੁਤ ਔਖਾ ਚੱਲਦਾ ਪਿਆ ਸਕੂਟਰ ਯਾਰ ਇਹ ਵੇਖੋ ਗੁੰਜਾਨ ਵਾਦੀ ਵਾਲੀ ਸਾਈਡ ਅਤੇ ਬੜਾ ਹਿਸਾਬ ਕਿਤਾਬ ਇਹਦਾ ਹਾਂ ਬੜਾ ਤੂੰ ਦਲੇਰ ਹੈ ਮੈਨੂੰ ਪਤਾ ਹੈ ਲੈਟਰੀਨ ਹੈ ਸ਼ਰਾਦਾ ਸ਼ਹਿਰੀ ਮੇਰੇ ਨਾਲ ਆਵੀ ਮੈਨੂੰ ਡਰ ਲੱਗਦਾ ਵੈ ਅੱਛਾ ਚੱਲ ਡੇਗ ਨਾ ਜਾਵੀ ਇਹ ਵੇਖ ਸਕਦੇ ਹੋ ਤੁਸੀਂ ਯਾਰ ਕਿਹੜਾ ਹਿਸਾਬ ਕਿਤਾਬ ਖਰਾਬ ਹੈ बड़ी खतरनाक होंगी है ना अली यार ਕਿੱਡਾ ਹਿਸਾਬ ਖਰਾਬ ਹੋ ਗਿਆ ਅੱਜ ਜਿਵੇਂ ਕਿ ਤੁਸੀਂ ਵੇਖ ਸਕਦੇ ਮਤਲਬ ਇੱਕ ਜੰਗਲ ਦੇ ਵਿੱਚੋਂ ਅਸੀਂ ਜਾ ਰਹੇ ਹਾਂ ਜੰਗਲ ਦੇ ਗਾਇਜ਼ ਆਪ ਹਮ ਆਪ ਦੇਖ ਸਕਦੇ ਇਹਦੇ ਵਗ ਆਏ ਹੈ ਅੱਜ ਮੈਂ ਤੁਹਾਨੂੰ ਦੱਸਦਾ ਅੱਜ ਮੋੜ ਇੱਕ ਵਾਰੀ ਫਸ ਗਏ ਹੈ ਅੱਜ ਅਸੀਂ ਨਵੀਂ ਜਾਤ ਚਾਵਣ ਆਇਆ ਕਿਹੜੀ ਸ਼ਾ ਬਲਾ ਛੋਈ ਆ ਵੇਖੋ ਯਾਰ ਕਿੱਡੀ ਡਿੱਗ ਛੋਈ ਹੈ ਇੱਥੇ ਮਤਲਬ ਇਹਦਾ ਕੋਈ ਮਾਲਕ ਮਕਾਨ ਵੀ ਕੋਈ ਨਹੀਂ ਵੇਖੋ ਇਹਦਾ ਪੁੱਠ ਇੱਥੇ ਹੀ ਡੱਕਦੇ ਯਾਰ ਇਹ ਵੇਖੋ ਨਾ ਯਾਰ ਕਿਹੜਾ ਹਿਸਾਬ ਕਿਤਾਬ ਮਤਲਬ ਨਾ ਆਦਮ ਹੈ ਨਾ ਆਦਮ ਦੀ ਜ਼ਾਤ ਹੈ ਇਹ ਸਾਡੇ ਪਿੰਡ ਦੀ ਨਾ ਮਤਲਬ ਬਿਲਕੁਲ ਐਂਡ ਵਾਲੀ ਸ਼ਹਿਰ ਬਿਲਕੁਲ ਐਂਡ ਵਾਲੀ ਸ਼ਹਿਰ ਅਤੇ ਅੱਜ ਸਕੂਟਰ 'ਤੇ ਆਇਆ ਅਗਾਂਹ ਪਿਛਾਂ ਅਸੀਂ ਆ ਜਾਂਦੇ ਹੈ ਲਈ ਗੰਨਾ ਕਿਹੜੀ ਗੱਲ ਦਾ ਚੂਪਣਾ ਜੀ ਅੱਛਾ ਯਾਰ ਚੱਲ ਮੋੜ ਤੋੜ ਲੱਗ ਗਈ ਯਾਰ ਗਾਇਜ਼ ਪਹਿਲੇ ਪੇਟ ਪੂਜਾ ਫਿਰ ਕਾਮ ਦੂਜਾ ਚਲੋ ਆ ਜਾਓ ਉਹ ਨਹੀਂ ਉਹ ਭਾਈ ਇੱਕ ਗੰਨਾ ਚੂਪਣ ਵਾਲਾ ਕਮਲਾ ਸਾਨੂੰ ਆ ਜਾ ਇਹ ਉਹ ਅਲੀ ਇੱਥੇ ਗੰਨੇ ਚਾਸਦੇ ਹੀ ਨਹੀਂ ਆ ਜਾ ਓਏ ਮੁੜ ਜਾਂਦੀ ਫਿਰ ਚੂਪ ਲਸਾਂ ਯਾਰ ਸਾਡੇ ਉੱਥੇ ਮੁਰੱਬੇ 'ਚ ਇਹ ਕਿਸੇ ਹੋਰ ਦਾ ਮੁਰੱਬਾ ਮਤਲਬ ਇੱਥੇ ਨੁਕਸਾਨ ਵੀ ਨਹੀਂ ਅਸੀਂ ਕਰ ਸਕਦੇ ਕਿ ਕੇਸ ਸਾਡੇ 'ਤੇ ਆ ਜਾਂਦੇ ਤੁਹਾਨੂੰ ਪਤਾ ਮੁੜ ਘਰ ਵਾਲਿਆਂ ਦੇ ਉਹ ਸ਼ਿਕਾਇਤ ਨਾ ਬੜੇ ਪੈਂਦੇ ਨੇ ਜੂਤ ਜੂਤ ਸਾਨੂੰ ਤਾਂ ਜੂਤ ਪੈਂਦੇ ਹੀ ਬਹੁਤ ਪਤਾ ਨਹੀਂ ਕਿਆ ਤੁਹਾਨੂੰ ਪੈਂਦੇ ਉਸ ਦਿਨ ਸਾਡਾ ਬੜਾ ਲਿੱਤਰ ਪ੍ਰੈਸ਼ਨ ਹੁੰਦਾ ਕਿਆ ਵੇਖ ਸਕਦੇ ਛੋਈ ਬੜਾ ਪੂਰਾ ਪ੍ਰੋਟੋਕੋਲ ਦੀ ਹੈ ਅਤੇ ਆ ਜਾਓ ਮੁੜ ਛੋਈ ਇਕੱਠੀ ਕਰਦੇ ਜਿਵੇਂ ਕਿ ਤੁਸੀਂ ਵੇਖ ਸਕਦੇ ਚਾਦਰ ਅਸੀਂ ਵਿਛਾ ਲਈਏ ਇਹ ਅਲੀ ਛੋਈ ਇਕੱਠੀ ਕਰਦਾ ਤੇਰੀ ਖਿਆਰ ਚੰਗੀ ਇਕੱਠੀ ਕਰ ਲਈ ਹਾਂ ਸਹੀ ਹੈ ਹੁਣ ਆਪਾਂ ਗੰਨਾ ਵੀ ਚੂਪਸਾਂ ਯਾਰ ਛੇਤੀ ਹੈ ਡਿੱਗ ਸਾਰੀ ਅੱਜ ਮਤਲਬ ਮੈਂ ਦੂਸ ਦੂਸ ਕੇ ਅਸੀਂ ਫਰਨੀ ਹੈ ਅੱਜ ਫਰੀ ਦਾ ਮਾਲ ਹੈ ਕੁੰਜੀ ਲਵੀਏ ਆਪਣਾ ਹੀ ਫਾਇਦਾ ਯਾਰ ਅਲੀ ਤੈਨੂੰ ਕੋਈ ਇਤਰਾਜ਼ ਤਾਂ ਨਹੀਂ ਮੈਂ ਵੀਡੀਓ ਬਣਾਉਂਦਾ ਪੈਂਦਾ ਇਹ ਸਾਰਾ ਕੰਮ ਕਰਦਾ ਯਾਰ ਤੂੰ ਮੇਰਾ ਵੇਲੀ ਹੈ ਯਾਰ ਤੂੰ ਤਾਂ ਤਗੜਾ ਹੀ ਬਣਾ ਸ਼ਾਬਾਸ਼ ਵੈਰੀ ਗੁੱਡ ਯਾਰ ਮੈਂ ਵੀਰਾਂ ਨੂੰ ਚੱਲ ਸ਼ਾਬਾਸ਼ ਮੈਂ ਮੀਨਾ ਤਾਂ ਨਿਕਾਲੀ ਯਾਰ ਅਲੀ ਯਾਰ ਤੂੰ ਐਵੇਂ ਦਲੀਲ ਕੀਤੀ ਰਹਿੰਦਾ ਚੱਲ ਸ਼ਾਬਾਸ਼ ਚੇਰੇ ਅੱਛਾ ਮੈਂ ਚਾਹ ਲੈਂਦਾ ਖਲੋ ਜਾ ਪਹਿਲੇ ਤੇਰੀ ਵਾਰੀ ਹੈ ਗਾਇਜ਼ ਨੂੰ ਵੀ ਤਾਂ ਵਿਖਾਣਾ ਅਸੀਂ ਕਿੱਡੇ ਔਖੇ ਕੰਮ ਕਰਦੇ ਹਾਂ ਮਤਲਬ ਅਸੀਂ ਜੱਟ ਕੇ ਬੰਦੇ ਅਸੀਂ ਪੁੱਠੇ ਸਿੱਧੇ ਸਾਰੇ ਹੀ ਕੰਮ ਕਰ ਲੈਂਦੇ ਹਾਂ ਇਹ ਵੇਖ ਸਕਦੇ ਹੋ ਨਾ ਆਈ ਆਈ ਆ ਡੈ ਪਿਆ ਨੇ ਆ ਡੈ ਪਿਆ ਨੇ ਰੋਟੀ ਖਾਣ ਵਾਲੇ ਅੱਧਾ ਤੇ ਦੂਜੀ ਦੇਵੋ ਤੇ ਤੀਜੀ ਵੀ ਮੈਂ ਨਾਲ ਹੀ ਦੇਵੋ ਹੈ ਤੇ ਕੰਮ ਕਰਨ ਲੱਗਣਾ ਪਾਉਂਦਾ ਹੀ ਕਰ ਕੰਮ ਹੁਣ ਕਰ ਹੀ ਪਵੀ ਆਪਾਂ ਵੀ ਕਰ ਹੀ ਤੈਨੂੰ ਕੀ ਬਹੁਤ ਹੋ ਗਿਆ ਗਾਇਜ਼ ਇੱਕ ਮਿੰਟ ਗਾਇਜ਼ ਇਹ ਕੀ ਅੱਧਾ ਡਿੱਗ ਸਾਰਾ ਹੋ ਗਿਆ ਇਹ ਵੇਖ ਹੁਣ ਇਹ ਵੇਖ ਇਹ ਵੇਖ ਆਇਆ ਤਾਂ ਅਜੇ ਕੁਝ ਹੋਇਆ ਹੀ ਨਹੀਂ ਚੱਲ ਪੁੱਤਰ ਹੋਰ ਗਸ਼ਾ ਬਾਈ ਬਾਰੀ ਲਾਂਜਿਆ ਬਾਈ ਮੈਨੇ ਗਣ ਸ਼ਾਬਾਸ਼ ਜੀ ਮੈਰੀ ਗੁੱਡ ਚੱਲ ਗਾਇਜ਼ ਸਾਨੂੰ ਇੱਕ ਗਿੱਦੜੀ ਵੇਖੀ ਜੇ ਜਿਵੇਂ ਕਿ ਤੁਸੀਂ ਵੇਖ ਸਕਦੇ ਮੈਂ ਤੁਹਾਨੂੰ ਦੱਸਿਆ ਹੀ ਅਸੀਂ ਰੁਮਾਜ ਤੇ ਅਲੀ ਸਕੂਟਰ ਕੱਢ ਯਾਰ ਗਿੱਦੜ ਕੋਲ ਜਾਣਾ ਉਹ ਵੇਖ ਸਕਦੇ ਹੋ ਉਹ ਕਿੱਡੀ ਜਗ੍ਹਾ ਉਹ ਤੁਹਾਡੇ ਸਾਹਮਣੇ ਹੀ ਹੈ ਉਹ ਵੇਖ ਯਾਰ ਆ ਛੇਤੀ ਉਹ ਬਾਜਾ ਸੀ
ਵੇਖ ਲਓ ਤੁਸੀਂ ਗਿੱਦੜ ਵੇਖ ਰਹੇ ਹੋ, ਉਹ ਸਾਨੂੰ ਵੇਖ ਕੇ ਭੱਜ ਗਈ ਹੈ, ਉਹ ਭੱਜ ਓਏ ਅਲੀ ਬਜਾ ਕੇ ਲੈ ਗਿਆ, ਉਹ ਵੇਖ ਸਕਦੇ ਹੋ ਗਿੱਦੜੀ ਖਲੋ ਗਈ ਹੈ। ਇਸ ਟਾਈਮ ਉਸ ਪੂਰਾ ਪ੍ਰੋਟੋਕੋਲ ਕਰ ਲਿਆ ਆਪਣਾ, ਉਹ ਬਜਦੀ ਪਈ ਹੈ ਅਲੀ। ਅਸੀਂ ਮਤਲਬ ਜਿਹੜਾ ਸਕੂਟਰ ਠਾਲ ਦਿੱਤਾ, ਸਕੂਟਰ ਅਸੀਂ ਵਜਾਉਣ ਦੀ ਬੜੀ ਕੋਸ਼ਿਸ਼ ਕੀਤੀ ਪਰ ਨਹੀਂ, ਸਾਡਾ ਕੋਲ ਪ੍ਰੋਟੋਕੋਲ ਹੋਇਆ ਗਿਆ, ਉਹ ਵੱਜ ਗਈ ਹੈ। ਉਹ ਕਮਾ ਦੇ ਤੇ ਕਮਾ ਦੇ ਜਾ ਕੇ ਨਾ ਉਹ ਲੁੱਕ ਗਈ ਹੈ, ਤੇ ਉਹ ਸਾਡਾ ਵੀ ਖਾਣਾ ਖਰਾਬ ਕਰ ਦਿੱਤਾ। ਅਸੀਂ ਗਾਜ ਤੁਹਾਨੂੰ ਵਿਖਾਉਣਾ ਚਾਹੁੰਦੇ ਹਾਂ ਪਰ ਜਿਹੜਾ ਨਾ ਉਹਦੇ ਵਿੱਚ ਵਧੀ ਹੋਈ ਗਾਇਸ ਇੱਕ ਮਿੰਟ ਤੁਸੀਂ ਵੇਖਿਆ ਜੀ, ਉੱਤੋਂ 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 ਗਾਇਸ ਕਣਕ ਦੇ ਵਿੱਚ ਵਧੀ ਹੋਈ। ਆਪਾਂ ਜਾਂਦੇ ਹਾਂ ਕਣਕ ਦੇ ਵਿੱਚ ਅਤੇ ਉਹਦਾ ਹਿਸਾਬ ਕਿਤਾਬ ਪਤਾ ਕਰਦੇ। ਹਾਲੀ ਵੇਖ ਵਾਲਾ ਕਿਤੇ ਗਾਇ ਗਿੱਦੜੀ ਸਾਡੇ ਨਾਲ ਜ਼ਿਆਦਾ ਹੁਸ਼ਿਆਰ ਹੈ, ਉਹ ਕਿਤੇ ਬਹਿ ਇੱਕ ਮਿੰਟ ਗਾਇ ਜੋ ਮੈਨੂੰ ਲੱਗਦਾ ਕਿ ਨਹੀਂ ਬਹਿ ਗਈ ਹੈ ਸਾਡੇ ਡਰ ਕੇ। ਗਾਇ ਜੀ ਇੱਕ ਮਿੰਟ, ਟੈਨਸ਼ਨ ਨਹੀਂ ਤੁਸੀਂ ਲੈਣੀ, ਗਿੱਦੜੀ ਜੀ ਇੱਥੇ ਹੀ ਹੈ, ਅੱਜ ਤੁਹਾਨੂੰ ਗਿੱਦੜੀ ਲਾਜ਼ਮੀ ਖਾਣੀ। ਇਹਦੇ ਯਾਰ ਮੈਂ ਤਾਂ ਇੱਥੇ ਹੀ ਵੇਖੀ ਯਾਰ, ਕਿਹੜੀ ਸ਼ਾ ਤੂੰ ਇਹਦੇ ਇਡਲੀ ਸਾਈਡ 'ਤੇ ਵੇਖ ਨਾ ਯਾਰ। ਗਾਈਜ ਤੁਹਾਨੂੰ ਗਿੱਦੜੀ ਵਿਖਾਣੀ ਹੈ, ਗਿੱਦੜੀ ਜਿਹੜਾ ਧੋਖਾ ਕਰ ਗਈ, ਲੁੱਕ ਗਈ ਕਿਦਾਂ ਇਹਦੇ ਕਣਕ ਦੇ ਵਿੱਚ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ। ਪ੍ਰੋਟੋਕੋਲ ਵਿਖਾਉਣ ਦੀ ਤੁਹਾਨੂੰ ਪੂਰੀ ਕੋਸ਼ਿਸ਼ ਕੀਤੀ ਪਰ ਗਿੱਦੜੀ ਜਿਹੜਾ ਨਾ ਉਹਦੀ ਸਪੀਡ ਸ਼ਾਇਦ ਸਾਡੇ ਨਾਲ ਜ਼ਿਆਦਾ ਸੀ। ਅਲੀ ਇਹਦੇ ਵੇਖੀ ਆਵੀਂ ਕਣਕ ਦੇ ਵਿੱਚ ਨਾ ਲੁੱਕੀ ਹੋਈ ਯਾਰ, ਅਲੀ ਇਹਦੇ ਵੇਖੀ ਆਵੀਂ ਜਿਵੇਂ ਕਿ ਤੁਸੀਂ ਵੇਖ ਸਕਦੇ ਅਸੀਂ ਇਹਦੂ ਲੱਗ ਰਿਹਾ ਹੈ ਪਰ ਜਿਹੜਾ ਨਾ ਉਹ ਸਾਨੂੰ ਧੋਖਾ ਦੇਗੀ। ਤੇ ਯਾਰ ਤੁਹਾਨੂੰ ਪਤਾ ਅੱਲਾ ਪਾਕ ਇਹਨਾਂ ਨੂੰ ਮਤਲਬ ਕਿਹਾ ਸੀ ਇੱਕ ਨਿਮਤ ਬਖਸ਼ੀ, ਉਹ ਮਤਲਬ ਇਤਨੀ ਕੁ ਚਲਾਕ ਲੂਮਣੀ ਕਿ ਬਾਈ ਅਸੀਂ ਉੱਥੇ ਗਏ ਤੇ ਉਹ ਕਣਕ ਦੇ ਵਿੱਚ ਜਾ ਕੇ ਲੁੱਕ ਗਈ, ਤੇ ਅਸੀਂ ਜਿਹੜੇ ਕਣਕ ਵਾਲੇ ਪਾਸੇ ਗਿਆ ਬਾਈ ਜੀ ਉੱਪਰੋਂ ਨਿਕਲ ਗਈ। ਯਾਰ ਕਿਆ ਬਾਤ ਹੈ ਯਾਰ, ਇੱਥੇ ਮਤਲਬ ਅਸੀਂ ਪੂਰਾ ਪ੍ਰੋਟੋਕੋਲ ਕਰ ਰਹੇ ਹਾਂ ਤੇ ਯਾਰ ਇੱਥੇ ਕਣਕਾਂ ਕੋਲ ਆ ਗਏ ਹੈ ਯਾਰ, ਇਹ ਵੇਖ ਸਕਦੇ ਹੋ ਯਾਰ ਤੁਸੀਂ ਇਹ ਯਾਰ ਮਾਸ਼ਾਅੱਲਾ ਕਣਕ ਕਿਹੜੀ ਪਿਆਰੀ ਖੂਬਸੂਰਤ ਸਿੱਟਾ ਨਿਕਲ ਆਇਆ ਯਾਰ, ਇਹ ਵੇਖੋ ਜੀ ਯਾਰ ਸਿੱਟਾ ਇੱਟਾ ਨਿਕਲਦਾ ਕਣਕ ਦਾ ਪਿਆਰਾ ਲੱਗਦਾ ਨਾ। ਸਬਜ਼ ਇਹ ਹਜੇ ਅਤੇ ਹਜੇ ਥੋੜ੍ਹਾ ਧੁੱਪਾ ਲੱਗ ਸੈਨ ਅਤੇ ਸੁੱਕ ਗਿਆ ਸੀ, ਇਹ ਬਸ ਤੁਹਾਡੀ ਅੱਲਾ ਪਾਕ ਦੀ ਜਿਹੜਾ ਹੈ ਨਾ ਰਹਿਮਤ ਨਾਲ ਇਹ ਸਾਰਾ ਕੁਝ ਹੋ ਰਿਹਾ, ਹੋਰ ਤਾਂ ਗੱਲ ਕੋਈ ਨਹੀਂ ਹੁੰਦਾ। ਅਤੇ ਹੋਰ ਤੁਸੀਂ ਵੇਖੋ ਇਹ ਸਾਰਾ ਨਿਜ਼ਾਮ, ਇਹ ਵੇਖੋ ਨਾ ਉਹਨਾਂ ਇੱਕ ਆਪਣੇ ਰਸਤੇ ਬਣਾਏ ਉਹਨੂੰ, ਉਹਨਾਂ ਸਾਰਾ ਆਪਣਾ ਪ੍ਰੋਟੋਕੋਲ ਬਣਾਇਆ ਹੋਇਆ ਇੱਕ, ਜਿਵੇਂ ਕਿ ਤੁਸੀਂ ਵੇਖ ਸਕਦੇ ਕੈਸਾ ਹਿਸਾਬ ਹੈ। ਇਹ ਵੇਖੋ ਮੈਂ ਜਾ ਰਿਹਾ ਟੁੱਡਾ ਪ੍ਰੋਟੋਕੋਲ, ਮਤਲਬ ਇੰਝ ਇੱਕ ਕਿਸਮ ਦਾ ਬੰਦੇ ਨੂੰ ਡਰ ਵੀ ਲੱਗਦਾ, ਬੰਦਾ ਮਤਲਬ ਕਿ ਅਸੀਂ ਚੀਜ਼ 'ਚ ਲੱਗ ਰਿਹਾ ਯਾਰ। ਤੁਹਾਨੂੰ ਨਹੀਂ ਪਤਾ ਬੜਾ ਹਿਸਾਬ ਖਰਾਬ ਹੁੰਦਾ, ਇਤਨਾ ਮਤਲਬ ਪ੍ਰੋਟੋਕੋਲ ਖਰਾਬ ਹੋ ਜਾਂਦਾ ਨਾ ਕਈ ਵਾਰੀ, ਉਹ ਨਿਕਲ ਕੇ ਜਿਹੜੀ ਮਾਦਾ ਹੁੰਦੀ ਨਾ ਮਾਦਾ ਉਹ ਜਦੋਂ ਬੱਚੇ ਕੱਢੇ ਹੁੰਦੇ ਨੇ ਉਹ ਪੈ ਵੀ ਜਾਂਦੀ ਹੁੰਦੀ, ਉਹ ਚੱਕ ਚੁੱਕ ਵੀ ਮਾਰ ਲੈਂਦੀ, ਉਹ ਬੜਾ ਕੰਮ ਬੰਦੇ ਦਾ ਖਰਾਬ ਕਰਦੀ। ਅਤੇ ਆਹ ਵੇਖ ਸਕਦੇ ਹੋ ਤੁਸੀਂ ਪੂਰੇ ਪ੍ਰੋਟੋਕੋਲ ਨਾਲ ਬਾਹਰ ਨਾਲ ਤੁਹਾਡਾ ਭਾਈ ਜਾ ਰਿਹਾ ਅੰਦਰੂ, ਐ ਇੱਥੇ ਤੁਹਾਨੂੰ ਵੀ ਖਾਣਾ ਹੈ ਚੈੱਕ ਕਰੋ ਵਿਊ। ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਅਲੀ ਸਾਰਾ ਹਿਸਾਬ ਕਿਤਾਬ ਇਕੱਠਾ ਗੱਲ ਹੈ, ਵੈਲ ਡਨ ਯਾਰ। ਮੈਂ ਤੈਨੂੰ ਦੱਸਦਾ ਨਹੀਂ ਰਿਹਾ ਕਰਨਾ ਯਾਰ, ਤੂੰ ਬਹੁਤ ਮੰਨਣਾ ਯਾਰ ਤੂੰ ਕਰਾਂਗਾ। ਅੱਛਾ ਚੱਲ ਆ ਇਹਨੂੰ ਗੜ ਬੰਨੀਏ ਅਤੇ ਜਿਹੜਾ ਹੈ ਸਕੂਟਰ ਦੇ ਉੱਤੇ ਬਾਈ ਇਹਨੂੰ ਚਾਕ ਰੱਖੀਏ ਅਤੇ ਹੋਏ ਕੋਰ ਬੇਰਾ ਵੀ ਲੈਣਾ। ਅਤੇ ਯਾਰ ਅੱਜ ਮਤਲਬ ਤੁਹਾਨੂੰ ਮੈਂ ਬੜੀਆਂ ਚੀਜ਼ਾਂ ਖਾਣੀ ਯਾਰ, ਮਤਲਬ ਮੈਂ ਤੁਹਾਨੂੰ ਵੀਡੀਓ ਪੂਰਾ ਰੋਮਾਂਚਕ ਵਿਖਾਉਂਦਾ, ਮਤਲਬ ਪੂਰਾ ਇੰਟਰਟੇਨ ਪੂਰਾ ਮਜ਼ੇਦਾਰ ਯਾਰ, ਜਿਵੇਂ ਕਿ ਐਡਵੈਂਚਰ ਕੋਈ ਮੁਰੱਬਿਆਂ ਦੇ ਵਿੱਚ ਜਾ ਕੇ ਗਿੱਦੜੀਆਂ ਵਾਲਾ ਪੰਗੇ ਲੈ ਸਕਦਾ, ਮੈਨੂੰ ਤੁਸੀਂ ਦੱਸੋ ਯਾਰ। ਮੈਂ ਹੀ ਲੈ ਸਕਦਾ, ਦੱਸ ਭਲਾ ਕੋਈ ਲੈ ਸਕਦਾ, ਮੈਂ ਹੀ ਲੈ ਸਕਦਾ ਯਾਰ ਤੂੰ ਨਹੀਂ ਮੈਂ ਕਿਹੜੀ ਸ਼ਾ। ਅੱਛਾ ਅਗਰ ਤੁਸੀਂ ਗਿੱਦੜੀਆਂ ਨਾਲ ਜਾ ਕੇ ਛੇੜ ਸਕਦੇ ਹੋ ਤੇ ਮੈਨੂੰ ਤੁਸੀਂ ਦੱਸੋ ਕਮੈਂਟ 'ਚ ਕਿ ਤੁਸੀਂ ਇੱਥੇ ਆ ਜਾਓ ਤੇ ਮੁੜ ਤੁਹਾਨੂੰ ਆਪਾਂ ਆਵਾਂਗੇ ਪੂਰੇ ਪ੍ਰੋਟੋਕੋਲ ਨਾਲ ਤੁਹਾਡਾ ਜਿਗੜਾ ਸ਼ਿਗਰਾ ਵੇਖਾਂਗੇ। ਚਲੋ ਆ ਜਾਓ, ਪਹਿਲੇ ਇਹ ਤਾਂ ਬਣੀ ਹੈ ਯਾਰ, ਆ ਜਾ ਪਰਲੀ ਨੁੱਕਰ ਮਾਨ, ਪਰਲੀ ਨੁੱਕਰ ਨਾ ਆਪਣਾ ਅਜੂ ਸਦਾਮ ਆ ਸਦਾਮ ਬਾਈ ਵਾਲੀ ਭਰੇਨ ਮਾਰੀਏ ਜਿਵੇਂ ਲੈ ਹੋਰ ਤੈਨੂੰ ਕਿਹੜੀ ਸ਼ਾ। ਉਹ ਬਾਈ ਜੀ ਇਹ ਬਣੀਣੀ ਨਹੀਂ, ਚੱਲ ਆ ਇਹਨੂੰ ਤਾਂ ਬਣੀ।
ਬੜੀ ਔਖੀ ਬੰਨੀ ਹੈ ਵੇਖੋ ਨਾ ਹਲੀ ਚੱਲ ਯਾਰ ਕੀ ਤੂੰ ਡਰਾਮਾ ਕਰਦਾ ਪਿਆ ਸ਼ੇਰ ਤੇ ਚਾ ਇਹ ਕੀ ਕਰਦਾ ਪਿਆ ਨਵਾਂ ਤਰੀਕਾ ਕੀ ਕੱਢਿਆ ਹੈ ਸਦਾਮ ਆਪਣੇ ਉਸਤਾਦ ਅੰਗ ਸ਼ੇਰ ਤੇ ਚਾਇਆ ਕਰ ਹਾਂ ਚੱਲ ਉਹਦੇ ਉਹਦੇ ਯਾਰ ਨੂੰ ਆ ਯਾਰ ਹਲੀ ਕੋਈ ਕਰਨ ਵਾਲੀ ਗੱਲ ਨਾ ਯਾਰ ਅੱਲਾ ਦੀ ਕਸਮ ਮੈਂ ਕੁਛ ਆਵਾਂ ਉਹ ਤੇਰੀ ਖੈਰ ਹੋਵੇ ਖੈਰ ਹੋਵੇ ਮਲੰਗਾ ਸਕੂਟਰ ਕਰ ਜ਼ਰੂਰ ਲਿਆਇਆ ਚੱਲ ਆਏ ਹੁਣ ਔਖਾ ਸੁੱਖਾ ਸਕੂਟਰ ਤੇ ਰੱਖੀ ਚਲੀ ਤੇ ਅੱਜ ਤੁਹਾਨੂੰ ਇੱਕ ਹੋਰ ਚੀਜ਼ ਵੀ ਖਾਣੀ ਮਤਲਬ ਤੁਹਾਨੂੰ ਪੂਰਾ ਪ੍ਰੋਟੋਕੋਲ ਖਾਣਾ ਅੱਜ ਮਤਲਬ ਮਾੜਾ ਮੂੜਾ ਵਲੋਗ ਨਹੀਂ ਅਸੀਂ ਤੁਹਾਨੂੰ ਖਾਂਦੇ ਮੈਂ ਤੁਹਾਨੂੰ ਦੱਸ ਦੇ ਯਾਰ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ ਤੁਹਾਡਾ ਭਰਾ ਕਿੱਡਾ ਔਖਾ ਬੈਠਾ ਹੋਇਆ ਇਹ ਕੈਰੀ ਵਾਲੇ ਹੈ ਅਲੀ ਬਾਈ ਬੈਠਾ ਹੋਇਆ ਯਾਰ ਅਲੀ ਕੀ ਹੈ ਯਾਰ ਮਸੇ ਮੈਂ ਚਲਾਉਂਦਾ ਪਿਆ ਗਾਇਜ਼ ਯਾਰ ਗਾਇਜ਼ ਇਹ ਚਲਾਉਂਦਾ ਪਿਆ ਯਾਰ ਇੱਥੇ ਠੁੱਡਾ ਆਇਆ ਤੇ ਇਹ ਡਹਿ ਪਿਆ ਅਸੀਂ ਮੋੜ ਚਾਹੁੰਦੇ ਪਏ ਯਾਰ ਵੇਲੋ ਕਿੱਡੇ ਅਸੀਂ ਔਖੇ ਯਾਰ ਤੁਸੀਂ ਸਬਸਕ੍ਰਾਈਬ ਤਾਂ ਕੀਤਾ ਕਰੋ ਘਰ ਆਇਆ ਹੈ ਬਾਬਾ ਜੀ ਉਹ ਸਕੂਟਰ ਡਿੱਗ ਗਿਆ ਤੇ ਉਹਦਾ ਕਲਚ ਟੁੱਟ ਗਿਆ ਉਹ ਕੰਮ ਖਰਾਬ ਹੋ ਗਿਆ ਉਹ ਬਾਈ ਜੀ ਹੁਣ ਅਲੀ ਸਹੀ ਕਰਾਵਣ ਗਿਆ ਤਾਂ ਮੇਰੀ ਤਾਂ ਸਲਾਹ ਦੂਆ ਫੇਰਾ ਨਹੀਂ ਹੋ ਸਕਦਾ ਤੇ ਯਾਰ ਉਵੇਂ ਤੁਹਾਨੂੰ ਮੇਰੀ ਅੱਗੇ ਬੜੀ ਸਲਾਹ ਆਈ ਕਿ ਤੁਹਾਨੂੰ ਅੱਜ ਮਤਲਬ ਹੋਰ ਐਡਵੈਂਚਰ ਇਸ ਚੀਜ਼ ਵਿਖਾਵਾਂ ਪਰ ਜਿਹੜਾ ਹੈਗਾ ਸਹੀ ਅਗਲੇ ਵਲੋਗ ਹੀ ਸਹੀ ਤੇ ਉਵੇਂ ਵੈਸੇ ਤੁਸੀਂ ਦੱਸਣਾ ਕਿ ਬਾਈ ਜਿਹੜਾ ਹੈ ਪੂਰਾ ਪ੍ਰੋਟੋਕੋਲ ਅਸੀਂ ਕਰਦੇ ਹਾਂ ਕਿ ਨਹੀਂ ਕਰਦੇ ਤੇ ਜਿਹੜਾ ਯਾਰ ਬਬਲੂ ਕਿਉਂ ਯਾਰ ਤੂੰ ਸਾਨੂੰ ਜ਼ਲੀਲ ਕੀਤੀ ਰੱਖਿਆ ਯਾਰ ਤੂੰ ਤਾਂ ਸਾਡੇ ਬਾਅਦ ਹੀ ਸਖਤੀ ਬਣੀ ਹੋਈ ਹੈ ਇਹ ਵੇਖ ਅਸੀਂ ਐਡੀ ਥੱਦੀ ਇਕੱਠੀ ਕੀਤੀ ਤੇ ਆਹ ਥੋੜ੍ਹਾ ਜਿਹਾ ਗੁੱਲਾ ਜਿਹਾ ਬਣਿਆ ਚਲੋ ਯਾਰ ਗਾਇਜ਼ ਅੱਜ ਦਾ ਵਲੋਗ ਕੈਸਾ ਲੱਗਿਆ ਤੁਸੀਂ ਦੱਸਣਾ ਚੰਗਾ ਲੱਗਿਆ ਸਬਸਕ੍ਰਾਈਬ ਠੋਕਿਆ ਜੇ ਮਾੜਾ ਲੱਗਿਆ ਮੁੜ ਵੀ ਸਬਸਕ੍ਰਾਈਬ ਠੋਕਿਆ ਜੇ ਜਿਹੜਾ ਪੁਰਾਣੇ ਉਹ ਜ਼ਿਆਦਾ ਪੁਰਾਣੇ ਨਾ ਹੋ ਜਾਵੇ ਉਹ ਲੈਕ ਠੋਕ ਦੇ ਵਾ ਜੇ ਅਤੇ ਹੋਰ ਬੇਲੀਆਂ ਤੁਹਾਡੀਆਂ ਦੁਆਵਾਂ ਆਉਂਦੀਆਂ ਤਾਂ ਕਮੈਂਟ ਲਾਜ਼ਮੀ ਕੀਤਾ ਕਰੋ ਵਲੋਗ ਕਿਵੇਂ ਦਾ ਹੁੰਦਾ ਤੁਸੀਂ ਯਾਰ ਤੁਹਾਡਾ ਵਿਰਾ ਇਹ ਕੰਮ ਕਰ ਰਿਹਾ ਤੁਹਾਡਾ ਪਿਆਰ ਹੁੰਦਾ ਕਮੈਂਟ ਤੁਸੀਂ ਦੱਸ ਦਿਓ ਯਾਰ ਮੇਰੀ ਹੌਸਲਾ ਅਫਜ਼ਾਈ ਹੁੰਦੀ ਹੈ ਅਤੇ ਹੋਰ ਅੱਗੋਂ ਤੁਹਾਡੀ ਮਰਜ਼ੀ ਹੈ ਤੁਸੀਂ ਜੋ ਦਿਲ ਕਰੋ ਮੇਰਾ ਤੁਹਾਡੇ ਨਾਲ ਪਿਆਰ ਹੈ ਮੈਂ ਤੁਹਾਡੇ ਵਾਸਤੇ ਵਲੋਗ ਬਣਾਉਣੇ ਹੋਰ ਮੁੜ ਚੰਗਾ ਮੁੜ ਅੱਲਾ ਹਾਫਿਜ਼ ਆਪਣਾ ਖਿਆਲ ਰੱਖਿਆ।